हेलो दोस्तों, आज थोड़ा स्वागत करते हैं असी अपने चैनल रिपोर्ट ओके दे विच। इत्थे तुहानू समय समय ते बड़मुल्ली जानकारी मिलती रहेगी। अज आपां सीखण जा रहे करनाल, मरला ते सरसाई, ये तीनों यूनिट ये भूमि नू मैयर करन दे, भूमि दी पैमाइश कढ़न लई, पैमाइश ते एरिया कढ़न दे लई, खेत्रफल की है, ये तीनों यूनिट उहदे लई यूज़ कीते जांदे आ। दोस्तों अक्सर ये पंजाब दे विच अर्बन एरिए दे विच रहिंदे लोकां नू थोड़ी इस बारे घट जानकारी हुंदी है। ज़्यादातर असी स्केयर फुट जां फुटां दे विच जां मीटरां दे विच सानू यूनिटां दा पता हुंदा है, लेकिन जिहड़े भूमि नाल संबंधित महकमे आ पंजाब दे अंदर ते अपने देश दे अंदर, तां उह पहलां तों ही, जे आपां इहदे इतिहास 'च जाइए तां मुगल काल ते ब्रिटिश समें तों इह कनाल, मरला ते सरसाई इह इकाई चलदी आ रही है, जिस नूं कि आपां इस समय आपां देसी इकाइयां भी कह सकते हैं, जो कि अपने पंजाब दे विच भूमि की पैमाइश के लिए यह लैंड रिकॉर्ड सोसाइटी हैगी उन्होंने वालों भी वरते जाते हैं। जदों आपां फर्द वगैरह भी पढ़ते हाँ तो अक्सर सानूं कनाल, मरला ते सरसाई दे जिहड़े यूनिट हैगे आ उस रकबे नूं पढ़न दे लई ये इकाई सानूं देखण दे विच आउंदी है। तो सो अगे हुण आपां समझदे हाँ। दोस्तों तुसीं ये मेरा वीडियो जेकर पूरा ध्यान नाल देख लो तो उन्हों होर कोई वीडियो देखने की लोड़ नहीं पैनी। तो आप गल करते हैं कि कनाल किस तरह बनता है, मरला सरसाई ये यूनिट दे विच की खेत्रफल दियां इहदियां लॉजिक हैगा है, वो थोनों मैं हुणे दसदा। दोस्तों आपां जिस तरह कनाल वड्डी यूनिट है, वो तो बाद मरला है, फिर सरसाई है। जिवें आपां समय नूं आपां दर्शाउणा होवे, मान लो 9:30 ते 15 सैकेंड, ये समय दे यूनिट है घंटे, मिंट ते सैकेंड। इस तरह भूमि दी जिहड़ी खेत्रफल दी जिहड़ी इकाई हैगी है उस अपना बड़ा यूनिट हैगा कनाल, उस तों बाद मरला, उस तों बाद हैगी है सरसाई। ठीक है दोस्तों, आपां ना हुण कनाल मरला सरसाई दे विच सानू हुण इह तां पता नहीं हैगा कि इहदे विच की किन्ना स्केयर फुट होंदे हैगे आ, ते क्योंकि साडी दिमाग दे विच इमेज स्केयर फुटां दी जां गजां दी बनी हुई हैगी है, क्योंकि तुहानू मैं पहले ही दस चुक्या पेंडू खेत्र दे विच तां कनाल मरला सरसाई जिहड़े हैगे लोक उत्थे दी जिहड़ी पब्लिक हैगी है उह जाणदी हुंदी है कि कनाल मरला सरसाई अक्सर थोड़ा एसटीमेट लगा लैंदे इन्ना क होवेगा, लेकिन आपां हुण एग्जैक्ट सीखांगे इहनूं कि स्केयर फुट दे विच किन्ना बनता है ते की इहदे पैरामीटर्स हैगे आ। तां दोस्तों सब आपां उल्टा चलदे हाँ, उल्टा की आपां सब तों पहलां लईए कनाल। कनाल दे विच हुण की मरले नाल की लिंक है इहदा? कनाल दे विच 20 मरले हुंदे आ। ठीक है दोस्तों, कनाल तो बाद की आ गया अपना मरला। हुण मरले तो छोटा यूनिट है सरसाई, ते इहदे विच मरले दे विच इक मरले दे विच किन्नियां सरसाइयां हुंदियां ने? 9 सरसाई। ठीक है, हुण आपां सरसाई दा देखांगे। हुण दोस्तों सरसाई दे विच हुण इत्थे आपां सोचणा वी पै गया पंगा, हुण सरसाई नूं आपां किदां डिफाइन करांगे? दोस्तों जिहड़ी सरसाई हुंदी आ उह इक करम स्केयर दी हुंदी है। हुण तुसीं कहणा यार करम स्केयर कित्थों आ गया, इधर 9 सरसाइयां चलदियां वी, इधर 20 मरले आ। ये करम एरिए दी यूनिट नहीं है, ये लेंथ दी यूनिट है, ये लेंथ दी इकाई है। करम बराबर है एक करम नूं आपां 5 फुट 6 इंच दे विच मन्निया गया है इहदा स्टैंडर्ड। असल दे विच करम जिहड़ी हैगी है पहलां देसी इकाई मन्नी जांदी सी, जिस तरह एक डिंग पट के फिर उही पैर दुबारा उत्थे फिर अगे जिहड़ी पोजिशन ते आ जावे, ते उसनू इक करम मन्निया जांदा सीगा।
ਲੇਕਿਨ ਲੰਬੇ ਬੰਦੇ ਦੀ ਜਿਹੜੀ ਡਿੰਗ ਵੱਡੀ ਹੁੰਦੀ ਸੀ ਅਤੇ ਮਧਰੇ ਬੰਦੇ ਦੀ ਛੋਟੀ, ਉਹਦੇ ਵਿੱਚ ਥੋੜ੍ਹੀ ਵੇਰੀਏਸ਼ਨ ਆਉਂਦੀ ਸੀਗੀ। ਇਸ ਕਰਕੇ ਇਹਨਾਂ ਨੇ ਇੱਕ ਆਪਣਾ ਸਟੈਂਡਰਡ ਮੇਨਟੇਨ ਕਰ ਲਿਆ, ਸਟੈਂਡਰਡ ਬਣਾ ਲਿਆ ਕਿ ਐਵਰੇਜ ਸਟੈਂਡਰਡ 5 ਫੁੱਟ 6 ਇੰਚ ਬਣਦਾ ਹੈ, ਜੋ ਕਿ 66 ਇੰਚ ਵੀ ਮੰਨਿਆ ਜਾਂਦਾ ਹੈ। ਦੋਸਤੋ ਇਹਨੂੰ ਹੁਣ ਇੱਕ ਕਰਮ ਹੈ, ਇਹ ਹੈਗੀ ਹੈ ਸਿਰਫ ਲੈਂਥ ਦੀ ਯੂਨਿਟ, ਲੰਬਾਈ ਦੀ। ਨੀਚੇ ਜਿਹੜੇ ਆਪਾਂ ਡਿਸਕਸ ਕੀਤੀਆਂ ਇਹ ਸਾਰੀਆਂ ਹੈਗੀਆਂ ਨੇ ਏਰੀਏ ਦੀਆਂ, ਏਰੀਆ ਖੇਤਰਫਲ ਜਿਹਨੂੰ ਕਹਿੰਦੇ ਆ। ਉਹ ਤੋਂ ਬੜੇ ਹੀ ਸਿੰਪਲ ਤਰੀਕੇ ਨਾਲ ਆਪਾਂ ਡਿਸਕਸ ਕਰਾਂਗੇ ਸਾਰੀ। ਜੇ ਅਨਪੜ੍ਹ ਹੋਵੇ, ਜੇ ਪੜ੍ਹਿਆ ਲਿਖਿਆ ਹੋਵੇਗਾ, ਕਲੀਅਰ ਹੋ ਜਾਏਗੀ ਸਾਰੀ ਗੱਲਬਾਤ, ਫਿਰ ਤੁਹਾਨੂੰ ਕੋਈ ਹੋਰ ਵੀਡੀਓ ਦੇਖਣ ਦੀ ਲੋੜ ਨਹੀਂ ਪਏਗੀ। ਤਾਂ ਦੋਸਤੋ ਸਰਸਾਈ ਮਰਲਾ ਕਨਾਲ ਇਹ ਖੇਤਰਫਲ ਦੇ ਇਕਾਈਆਂ ਨੇ। ਇੱਕ ਕਰਮ ਹੈਗਾ ਜਿਹੜਾ ਉਹ ਲੰਬਾਈ ਦੀ ਹੈ, ਲੈਂਥ ਲੰਬਾਈ ਜਲਾਮ ਦੀ ਯੂਨਿਟ ਹੈਗੀ ਹੈ। ਹੁਣ ਇੱਕ ਕਰਮ ਸਕੇਅਰ ਕਿੱਦਾਂ ਬਣਦਾ ਹੈ? ਇੱਕ ਕਰਮ ਸਕੇਅਰ ਆ ਬਿੰਦੂ ਨੂੰ ਲੈ ਕੇ ਆ ਬਿੰਦੂ ਤੱਕ ਜੇ ਖੇਤ ਦਾ ਮਾਪ ਹੋਵੇ, ਜੇ ਪਲੋਟ ਦਾ ਹੋਵੇ, ਇਹ 5 ਫੁੱਟ 6 ਇੰਚ ਵਾਹੀ ਹੋ ਗਈ। ਆਹ ਬਿੰਦੂ ਤੋਂ ਲੈ ਕੇ ਆਹ ਬਿੰਦੂ, ਇਹ ਵੀ 5 ਫੁੱਟ 6 ਇੰਚ ਵਾਹੀ ਹੋ ਗਈ ਤੁਹਾਡੀ। ਆਹ ਬਿੰਦੂ ਤੋਂ ਲੈ ਕੇ ਆਹ ਬਿੰਦੂ ਤੱਕ ਇਹ ਵੀ 5 ਫੁੱਟ 6 ਇੰਚ ਵਾਹੀ ਹੋ ਗਈ। ਅਤੇ ਆਹ ਬਿੰਦੂ ਤੋਂ ਲੈ ਕੇ ਆਹ ਬਿੰਦੂ ਤੱਕ ਇਹ ਵੀ 5 ਫੁੱਟ 6 ਇੰਚ ਵਾਹੀ ਹੋ ਗਈ ਤੁਹਾਡੀ। ਦੋਸਤੋ ਆਹ ਪੁਆਇੰਟ ਤੋਂ ਚੱਲ ਕੇ ਆਹ ਪੁਆਇੰਟ ਤੋਂ ਚੱਲ ਕੇ ਆਹ ਪੁਆਇੰਟ ਤੋਂ ਇੱਥੇ ਤੱਕ ਬੰਦ ਹੁੰਦਾ। ਇਹ ਸਾਰੀਆਂ ਚਾਰੇ ਭਜੋਮਾਂ ਇਹਦੀਆਂ 5 ਫੁੱਟ 6 ਇੰਚ ਦੀਆਂ ਨੇ। ਇਹਦੇ ਅੰਦਰ ਜਿੰਨਾ ਏਰੀਆ ਫਾਲ ਕਰਦਾ ਹੈ, ਜਿੰਨਾ ਖੇਤਰਫਲ ਹੈ, ਇੱਕ ਤਾਂ ਆਪਾਂ ਇਹਨੂੰ ਖੇਤਰਫਲ ਕਹਾਂਗੇ, ਇਹ ਕਿੰਨਾ ਹੈ? ਇੱਕ ਕਰਮ ਸਕੇਅਰ, ਇਹਨੂੰ ਆਪਾਂ ਇੱਕ ਕਰਮ ਸਕੇਅਰ ਖੇਤਰਫਲ ਬੋਲਾਂਗੇ, ਠੀਕ ਹੈ? ਹਲੇ ਆਪਾਂ ਇਹਦਾ ਲਿੰਕ ਸਕੇਅਰ ਫੁੱਟ ਦੇ ਵਿੱਚ ਨਹੀਂ ਕੀਤਾ ਹੈਗਾ, ਹਲੇ ਇੱਕ ਕਰਮ ਸਕੇਅਰ ਯੂਨਿਟ ਚੱਲ ਰਹੀ ਹੈ। ਇੱਕ ਕਰਮ ਸਕੇਅਰ ਸਰਸਾਈ ਦੀ ਯੂਨਿਟ, ਇੱਕ ਕਰਮ ਸਕੇਅਰ ਮਰਲਾ 9 ਸਰਸਾਈ ਦਾ ਕਨਾਲ, 20 ਮਰਲੇ ਦਾ। ਅਤੇ ਹੁਣ ਦੋਸਤੋ ਆਪਾਂ ਕੀ ਕਰਨਾ ਇਹਨੂੰ? ਆਪਾਂ ਹੁਣ ਸਾਨੂੰ ਸਕੇਅਰ ਫੁੱਟਾਂ ਦੇ ਵਿੱਚ ਅੰਦਾਜ਼ਾ ਹੈ, ਮੰਨ ਲਓ ਸਾਨੂੰ ਜਾਂ ਸਕੇਅਰ ਯਾਰਡ ਦੇ ਵਿੱਚ ਅੰਦਾਜ਼ਾ ਹੈ, ਵਰਗ ਫੁੱਟ ਜਾਂ ਇਹਨੂੰ ਵਰਗ ਯਾਰਡ ਕਹਿੰਦੇ ਆ, ਵਰਗ ਗਜ। ਤਾਂ ਦੋਸਤੋ ਇੱਕ ਸਰਸਾਈ, ਹੁਣ ਆਪਾਂ ਇੱਕ ਸਰਸਾਈ ਦੀ ਵੈਲਿਊ ਕੀ ਹੈ? ਹੁਣ ਆਪਾਂ ਸਕੇਅਰ ਫੁੱਟ 'ਚ ਲਿੰਕ ਬਣਾਉਣ ਲੱਗੇ ਹਾਂ। ਇਹਦਾ 9 ਸਰਸਾਈ, 20 ਮਰਲੇ, ਇੱਕ ਕਰਮ ਸਕੇਅਰ, ਇਹ ਹੋ ਗਿਆ। ਇਹਦੇ ਨਾਲ ਹੁਣ ਆਪਾਂ ਨੂੰ ਅੰਦਾਜ਼ਾ ਨਹੀਂ ਲੱਗਦਾ ਵੀ ਅਕਸਰ ਜਗ੍ਹਾ ਜਿਹੜੀ ਹੈਗੀ ਹੈ ਉਹ ਕਿੰਨੀ ਹੋਏਗੀ, ਪਲੋਟ ਕਿੰਨਾ ਹੋਏਗਾ, ਪਮਾਇਸ਼ ਕਿੰਨੀ ਹੋਏਗੀ। ਹੁਣ ਆਪਾਂ ਸਭ ਤੋਂ ਪਹਿਲਾਂ ਛੋਟੀ ਵੈਲਿਊ ਲੈ ਲਾਂਗੇ ਸਰਸਾਈ। ਹੁਣ ਸਰਸਾਈ ਆਪਣਾ ਕਿੰਨਾ ਨਿਕਲ ਗਿਆ ਹੈ? ਸਰਸਾਈ ਆਪਣਾ ਨਿਕਲ ਗਿਆ ਹੈ ਇੱਕ ਕਰਮ ਸਕੇਅਰ, ਮਤਲਬ ਕਿ 5.6 ਇੰਚ, ਠੀਕ ਹੈ? 5.6 ਇੰਚ, ਇੱਕ ਇਹ ਭੁਜਾ ਹੋਗੀ, ਇਹ ਭੁਜਾ ਹੋਗੀ। ਹੁਣ ਇਹਦਾ ਏਰੀਆ ਆਪਾਂ ਕਿੰਨਾ ਲਿਖਦੇ ਹਾਂ? ਇੱਧਰ ਹੈਗੀ 5.5 ਫੁੱਟ ਗੁਣਾ 5.5 ਫੁੱਟ, ਠੀਕ ਹੈ ਦੋਸਤੋ? ਇਹ ਆ ਗਿਆ 30.25 ਵਰਗ ਫੁੱਟ। 30.25 ਵਰਗ ਫੁੱਟ ਜਿਹੜੀ ਹੈਗੀ ਆ, ਇਹ ਆਪਣੀ ਇੱਕ ਸਰਸਾਈ ਆ ਗਈ। ਇੱਕ ਸਰਸਾਈ ਇਜ਼ ਇਕੁਅਲ ਟੂ ਇੱਕ ਕਰਮ ਸਕੇਅਰ ਇਜ਼ ਇਕੁਅਲ ਟੂ 30.25 ਵਰਗ ਫੁੱਟ। 30.25, ਇਹਦਾ ਲਿੰਕ ਜਿਹੜਾ ਹੈਗਾ ਕਨਾਲ ਮਰਲਿਆਂ ਸਰਸਾਈਆਂ ਦਾ ਲਿੰਕ ਹੁਣ ਵਰਗ ਫੁੱਟ ਦੇ ਨਾਲ ਬਣ ਗਿਆ, ਇਹਦੇ ਖੇਤਰਫਲ ਦੇ ਨਾਲ। ਹੁਣ ਮਰਲੇ ਦੇ ਵਿੱਚ ਕਿੰਨੀਆਂ ਸਰਸਾਈਆਂ ਨੇ? 9 ਸਰਸਾਈਆਂ, ਠੀਕ ਹੈ ਜੀ, 9 ਸਰਸਾਈਆਂ ਨੇ, 9 ਸਰਸਾਈਆਂ। ਇੱਕ ਸਰਸਾਈ ਹੈਗੀ 30.25 ਦੀ, ਅਤੇ 9 ਸਰਸਾਈਆਂ ਦੇ ਵਿੱਚ, 9 ਸਰਸਾਈਆਂ ਦੇ ਵਿੱਚ ਇੱਕ ਮਰਲਾ ਹੁੰਦਾ,
ਅਤੇ ਇੱਕ ਮਰਲੇ ਦੀ ਵੈਲਿਊ ਕੀ ਆ ਗਈ 9 × 30.25, ਜੋ ਕਿ ਬਣਦੀ ਹੈ 2272.25 ਵਰਗ ਫੁੱਟ। ਆਪਾਂ ਹੁਣ ਵਰਗ ਕਦੇ ਲਿਖਦੇ ਹਾਂ, ਵਰਗ ਨਾ ਖੇਤਰਫਲ ਦੀ ਇਕਾਈ ਹੈ, ਠੀਕ ਹੈ। ਅਤੇ ਲੰਬਾਈ ਲਈ ਸਿਰਫ ਇੱਕ ਯੂਨਿਟ ਵਰਤੀ ਜਾਂਦੀ ਹੈ ਮਰਲਾ। ਇਹ ਤੋਂ ਬਾਅਦ ਹੁਣ ਇੱਕ ਕਨਾਲ, ਇਸੇ ਤਰ੍ਹਾਂ ਜਿਹੜਾ ਸਾਡੀ ਆਹ ਫਿੰਗਰ ਨਿਕਲ ਕੇ ਆਈ ਹੈ 30.25 ਵਰਗ ਫੁੱਟ, ਇਹਦੇ ਨਾਲ ਆਪਾਂ ਸਾਰਾ ਕਨਾਲ ਨੂੰ ਵੀ ਆਪਾਂ ਸਕੇਅਰ ਫੁੱਟ ਦੇ ਵਿੱਚ ਵਰਤ ਲਾਂਗੇ। ਹੁਣ ਕਨਾਲ ਦੇ ਵਿੱਚ ਕੀ ਹੁੰਦਾ, 20 ਮਰਲੇ। ਹੁਣ ਆਪਾਂ 20 ਮਰਲੇ ਦੀ ਕਿੰਨੀ ਨਿਕਲੀ ਆਈ, 272.25 ਫੁੱਟ ਵੈਲਿਊ। 20 × 272.25 ਕਰਾਂਗੇ ਤਾਂ ਇਹ ਇੱਕ ਕਨਾਲ ਦੇ ਵਿੱਚ ਸਾਡੀ ਵੈਲਿਊ ਨਿਕਲ ਗਿਆ ਗਈ 5445 ਵਰਗ ਫੁੱਟ ਏਰੀਆ। ਹੁਣ ਸਾਨੂੰ ਫੁੱਟਾਂ ਦੇ ਵਿੱਚ ਜਦ ਏਰੀਆ ਆਉਂਦਾ ਹੈ, ਸਾਨੂੰ ਅੰਦਾਜ਼ਾ ਹੋ ਜਾਂਦਾ ਕਿ ਯਾਰ ਇੰਨੀ ਕੁ ਜਗ੍ਹਾ ਹੋਏਗੀ, ਠੀਕ ਹੈ ਦੋਸਤੋ। ਆ ਦੇਖੋ, ਇੱਥੋਂ ਮਰਲੇ ਦਾ ਬਣਿਆ ਕਨਾਲ ਨਾਲ ਲਿੰਕ, ਸਰਸਾਈ ਦਾ ਬਣਿਆ ਮਰਲੇ ਨਾਲ ਲਿੰਕ, ਅਤੇ ਕਰਮ ਦਾ ਬਣ ਗਿਆ ਸਰਸਾਈ ਨਾਲ। ਹੁਣ ਦੋਸਤੋ ਇੱਕ ਹੋਰ ਤੁਹਾਡੇ ਨਾਲ ਮੈਂ ਚੀਜ਼ ਡਿਸਕਸ ਕਰ ਹੀ ਲਵਾਂ, ਕਿੱਲਾ ਵੀ ਆਪਾਂ ਡਿਸਕਸ ਕਰ ਲੈਂਦੇ ਹਾਂ ਦੋਸਤੋ। ਇਹ ਤੋਂ ਬਾਅਦ ਕਨਾਲ ਤੋਂ ਬਾਅਦ ਜਿਹੜਾ ਵੱਡਾ ਖੇਤ ਮਿਲਣਾ ਹੁੰਦਾ ਉਹ ਕਿੱਲੇ ਦੇ ਵਿੱਚ ਮਿਲਣਾ ਹੁੰਦਾ ਹੈ। ਤਾਂ ਇੱਕ ਕਿੱਲੇ ਦੇ ਵਿੱਚ ਕਿੰਨੇ ਕਨਾਲ ਹੁੰਦੇ ਨੇ, 8 ਕਨਾਲ। ਇਹ ਸਾਰੇ ਸਟੈਂਡਰਡ ਭੂਮੀ ਨਾਲ ਸੰਬੰਧਿਤ ਵਿਭਾਗ ਵੱਲੋਂ ਮੇਨਟੇਨ ਕੀਤੇ ਆ ਅਤੇ ਸਦੀਆਂ ਤੋਂ ਚੱਲਦੇ ਆ ਰਹੇ ਆ। ਹੁਣ ਦੋਸਤੋ ਜੇਕਰ ਆਪਾਂ ਹੁਣ ਇੱਥੇ ਕਿੱਲੇ ਦੀ ਵੀ ਵੈਲਿਊ ਕੱਢੇ ਲਈਏ, 1 ਕਿੱਲਾ ਤੁਹਾਡਾ ਆ ਗਿਆ, ਹੁਣ 8 ਕਨਾਲ ਆ। ਆਪਾਂ 30.25 ਦੇ ਹਿਸਾਬ ਦੇ ਨਾਲ ਮਰਲਾ ਕੱਢਿਆ, ਮਰਲੇ ਦੇ ਹਿਸਾਬ ਨਾਲ ਕਨਾਲ ਕੱਢਿਆ, ਕਨਾਲ ਦੇ ਨਾਲ ਹੁਣ ਆਪਾਂ ਲਿੰਕ ਬਣਾ ਕੇ ਕਿੱਲਾ ਵੀ ਕੱਢ ਲਿਆ। 8 ਕਨਾਲ ਦਾ 1 ਕਿੱਲਾ ਹੁੰਦਾ ਹੈ ਦੋਸਤੋ, 8 × ਹੁਣ ਕਨਾਲ ਦੀ ਵੈਲਿਊ ਕਿੰਨੀ ਆਈ ਸੀ, 5445 ਫੁੱਟ। ਆਪਾਂ 5445 ਫੁੱਟ ਨਾਲ ਗੁਣਾ ਕਰ ਲਈ, ਬਰਾਬਰ ਹੈ ਇਹ ਸਾਡਾ ਆ ਗਿਆ 43560 ਵਰਗ ਫੁੱਟ, ਠੀਕ ਹੈ ਦੋਸਤੋ। ਆਪਾਂ ਕਿੱਲਾ, ਕਨਾਲ, ਮਰਲਾ, ਸਰਸਾਈ, ਹੁਣ ਇੱਕ ਚਾਰੇ ਟਰਮਾਂ ਆਪਾਂ ਡਿਸਕਸ ਕਰ ਲਈਏ ਦੋਸਤੋ। ਇਹਦੇ ਵਿੱਚ ਸਾਰਿਆਂ ਨੂੰ ਆਪਾਂ ਸਕੇਅਰ ਫੁੱਟ ਦੇ ਵਰਗ ਫੁੱਟ ਦੇ ਵਿੱਚ ਵੀ ਕੱਢ ਲਿਆ। ਇਹ ਸਾਡੀ ਹੋ ਗਈ 1 ਕਰਮ ਸਕੇਅਰ ਦੀ ਵੈਲਿਊ, ਠੀਕ ਹੈ। ਅਤੇ 1 ਸਰਸਾਈ ਜਿਹਨੂੰ ਆਖਿਆ ਜਾਂਦਾ, ਇਹ ਸਾਡਾ ਖੇਤਰਫਲ ਆ ਗਿਆ 1 ਕਰਮ ਸਕੇਅਰ ਦਾ। ਤਾਂ ਦੋਸਤੋ ਇਹ ਅੱਜ ਆਪਾਂ ਇਹਨੂੰ ਡਿਸਕਸ ਕੀਤਾ, ਕਨਾਲ, ਮਰਲੇ, ਸਰਸਾਈਆਂ ਨੂੰ ਆਪਾਂ ਕਿੱਦਾਂ ਕੱਢਦੇ ਹਾਂ। ਤੁਸੀਂ ਹੋਰ ਬਿਹਤਰ ਜਾਣਨ ਲਈ ਮੈਨੂੰ ਕਮੈਂਟ ਵੀ ਕਰ ਸਕਦੇ ਹੋ, ਅਤੇ ਜੇ ਕੁਛ ਹੋਰ ਜਾਣਕਾਰੀ ਲੈਣੀ ਹੋਵੇ ਤਾਂ ਉਹ ਵੀ ਕਮੈਂਟ ਦੇ ਵਿੱਚ ਤੁਸੀਂ ਕੁਐਸਚਨ ਪੁੱਟ ਕਰ ਦੇਣਾ। ਮੈਂ ਅੱਗੇ ਤੋਂ ਹੋਰ ਵੀ ਤੁਹਾਡੇ ਲਈ ਵਧੀਆ ਜਾਣਕਾਰੀ ਨਾਲ ਭਰਪੂਰ ਇਸ ਤਰ੍ਹਾਂ ਦੇ ਵੀਡੀਓ ਲੈ ਕੇ ਆਵਾਂਗਾ। ਅਤੇ ਬਿਲਕੁਲ ਸਿੰਪਲ ਤਰੀਕੇ ਦੇ ਨਾਲ ਦੋਸਤੋ, ਬਿਲਕੁਲ ਦੇਸੀ ਤਰੀਕੇ ਦੇ ਨਾਲ ਹਰ ਕੋਈ ਜਿਹੜਾ ਇਸ ਵੀਡੀਓ ਨੂੰ ਦੇਖ ਕੇ ਆਪਣੀ ਜਾਣਕਾਰੀ ਵਧਾ ਸਕਦਾ ਹੈ, ਕਿਉਂਕਿ ਜਾਣਕਾਰੀ ਹੋਏਗੀ ਤਾਂ ਅਸੀਂ ਕਦੇ ਲੁੱਟ ਦਾ ਸ਼ਿਕਾਰ ਨਹੀਂ ਹੋਵਾਂਗੇ। ਹੁਣ ਇਹ ਜਿਹੜਾ ਆਪਾਂ ਪੂਰਾ ਫੰਡਾ ਉੱਪਰ ਡਿਸਕਸ ਕੀਤਾ, ਇਹਦੇ ਵਿੱਚ ਆਪਾਂ ਪਲੋਟ ਏਰੀਆ ਜਾਂ ਕਿਸੇ ਵੀ ਭੂਮੀ ਦੀ ਪੈਮਾਇਸ਼ ਨੂੰ ਬੜੀ ਆਸਾਨੀ ਨਾਲ ਕਰ ਸਕਦੇ ਹਾਂ, ਅਤੇ ਫਰਦ ਨੂੰ ਵੀ ਜਿਹੜੀ ਫਰਦ ਹੁੰਦੀ ਲੈਂਡ ਰਿਕਾਰਡ ਦੀ ਜਿਹੜੀ ਮੇਜ਼ਰਮੈਂਟ ਬਾਰੇ ਹੁੰਦਾ, ਤਾਂ ਉਹ ਉਸ ਫਰਦ ਨੂੰ ਵੀ ਸਾਨੂੰ ਪੜ੍ਹਨੇ ਦੇ ਵਿੱਚ ਕੋਈ ਦਿੱਕਤ ਨਹੀਂ ਆਏਗੀ। ਮੇਰਾ ਅਗਲਾ ਵੀਡੀਓ ਵੀ ਫਰਦ ਦੇ ਉੱਤੇ ਆਪਾਂ ਡਿਸਕਸ ਕਰਾਂਗੇ। ਤਾਂ ਸੋ ਦੋਸਤੋ, ਬਹੁਤ ਬਹੁਤ ਤੁਹਾਡਾ ਧੰਨਵਾਦ ਇਹ ਵੀਡੀਓ ਦੇਖਣ ਦਾ। ਥੈਂਕ ਯੂ ਵੈਰੀ ਮੱਚ।